हाँ जी दोस्तों, जिंदगी दी खेडा दे विच इक बार फिर तुहाडा स्वागत है। वीडियो की शुरुआत कर रहे हैं कि भाई सारे काम कर दिखावे, पूरे ऐ ला लो भी जोश नाल चल रहे हैं हूँ तो अपने काम कर, सारे रौला पै जाएगा देख लो। तो वीडियो दिखाने तुहानू सारी गल्लां पता तुहाडे नाल साझियां करते हैं। तो उरे मैं सवेरे एक ट्रैक्टर छड के गया सीगा जिन्हों खोल के खड़िया था गया, जिहड़े नट खुल रहे ने खोलते, जिहड़े नहीं खुल रहे उन्हों हुण वैल्डिंगां झाड़ रहे ने। तो उरे एक ट्रैक्टर खड़ा सीगा, तुहानू पता मैं एक बार पहला भी किया भी अपने उन्होंने अं बेचना है, तो अपने अपने कोई भरा लैके आया तैयार करने वास्ते, तो उड़ी छड़ गया तो उन्होंने अपने तैयार करना है, तो उन्होंने हिला हुलू सकते नहीं सके। तो वह कल रात एक भरा नाल सौदा बज गया ट्रैक्टर का, तो अच्छ सवेरे इन्हों कह गया भी खंडिया के गैप कर दो ट्रैक्टर, तो अज इन्होंने सवेरी सारा ट्रैक्टर ऐ ला लो भी सवेरे मैं कह के गया सीगा, हुण बजे ने गए 5:30, तो 5:30 बजे कला कला पार्ट यही ट्रैक्टर का अलग अलग कर दिता है। हुण जिहड़े भी ऐ ला लो भी पूरा समान अड्डो अड करके बस यदा इनू जिथे इतने भेजना है, जिथे इतने समान जाऊगा वो सारा करके इनू भेज के यदा काम भी शुरू हो जाना है, तो नाल हुंदे इहदा हुंदा रहेगा। तो हुण बारी है बस इस तो बाद 800-735 की, तो बाई नाल गल करते हैं, इन तो पैसे पूसे मंगाने है, तो ये काम की शुरुआत करते हैं बस यदा की करना है सारा। हूँ अगले स्टैप ये ही ने, तो मैसी का भी अपनी हांडिया हुंडिया सारिया धोईया पई ने गए बारे भी दिखाने सूँ। तो अपना जोड़ा यदि कल अपने टैसटिंग की गेड़ा लागे आया सर पंजाब जो के देखा सगा, तो आप हूँ इन चाहते हैं भी 50 तो भी उपर जाए, पहले कल तो 50 ही जाता सड़ फट की आवाज़ आती सी ट्रैक्टर जो रेस फुल भजाया हूँ सी, तो फट फट की आवाज़ आ गई। हूँ तेल तूल बधा के पंप की सैटिंग करके किरमल में बुलाया होगा, तो उरे पंप की सैटिंग सुटिंग सारी करवा के सारा कुछ, तो आप देखते हैं कि बलकार अपना भरा हरदीप का भाई है, तो उन्होंने मैं फोन करता मैं तू एक बार आके चला के देख ला, जे तो लगती है ठीक भी हाँ इन्नी रेस ठीक है बहुत है फिर तो ठीक है, जे अपने होर बधाई फिर आप गलाड़ियाँ होर चेंज कर देंगे जी, गेयर गुरुआ के फिर पंगे लवेंगे ज़्यादा। तो जे उन्होंने चला के उन्होंने सही लगी क्योंकि यदि पावर ला लो भी हल्की जी रेस से निकलता है, क्यों बबलू इन्ना तो बहुत है, तो फिर इंजन भी डरना। अच्छा नहीं तो निकल जो भजाया पिकअप पुकअप किमें लगी चौथे गेट ला लो भी मोड़िए बिना लोड मने चौथे गेट च मुड़ जाता ट्रैक्टर, साडा तो यही हिसाब जहा हुंदा है जे मुड़ रहा था ठीक है ट्रैक्टर ओके है। तो चलो ये ट्रैक्टर की हम सैटिंग सुटिंग ये चल रही ने गिया, तो गिल भी रेल की भी आवाज़ वो सैट करवाई हैगी, तो मेन गल जिहड़ा ट्रैक्टर सीगा खंडिया दिता है, तो अंदरले जिहड़े काम चल रहे ने वो तुहानू दिखाउणे आ। इहदे नट नट नहीं खुल रहे सी, रिम खुल गया सीगा, हुण वैल्डिंग नाल ही झाड़ रहे भी सैटे नूं, रिम तो नवी पाउणे ने आपां ने भी टाइम कहनूं खराब किया। अंदर जिहड़ा इहदी बॉडी का काम चल रहा, अंदर देखो गाह पै रहा पूरा, सारे ये आह काम चल रहे हैं, तो आह ट्रैक्टर अपना कल तैयार हो ही होगा, तो यहाँ हैडोड एक बार साफ करके रख लेगा वो पेगा, तो यदि बैक हांडी भी अच्छी इन्होंने धोई है साफ की अपने वालों, तो ये ऐ ला लो भी यदि हूँ एक बार तेल तूल बधा के सारा जो फटफट वाली प्रॉब्लम से सैट कर दी है।
चलो जी जी चीज़ पालते थे वो चीज़ तो हो गई है पूरी अपनी, तो बस हम बहुत पंगे की लैने आवाज़ भी सही है। बाकी हाले खुला पे ना सारा तार करके फैक्ट्री आ रही है, इधर उधर दी आवाज़ा आ रही होनी है। ਬਾਈ ਹੋਰੀ ਇੱਕ ਵਾਰ ਟੈਸਟ ਕਰਕੇ ਆਪ ਚਲਾ ਕੇ ਦੇਖਣਗੇ, ਜੇ ਉਹਨਾਂ ਨੂੰ ਸੇਫ ਲੱਗੂਗਾ ਤਾਂ ਆਪਾਂ ਸਪੀਡ ਇਹਦੀ ਹੋਰ ਵਧਾਵਾਂਗੇ। ਠੀਕ ਹੈ ਜੀ, ਸਾਡਾ ਸੁਣੋ ਇਹਦਾ ਆਵਾਜ਼ ਦੇਖੋ। ਓਕੇ ਬਾਈ ਇਹਦਾ ਬੰਦ ਕਰੀਏ, ਇਹਦਾ ਡਨ ਵੀਡੀਓ ਲੱਗਾ। ਇਹਦਾ ਵੀ ਅੱਜ ਆਯੂ ਦੇ ਵਿੱਚ ਨਾ ਕੱਲ੍ਹ ਛਤਰੀ ਥੋੜ੍ਹੀ ਟੇਢੀ ਜਿਹੀ ਇਹਦੀ ਕੰਪਲੇਂਟ ਕਰ ਰਹੇ ਸੀ ਤੁਸੀਂ ਸਾਰੇ, ਇਹਦਾ ਕਾਰਨ ਇਹ ਸੀਗਾ ਵੀ ਆਹ ਉਰੇ ਆਪਾਂ ਨੇ ਨਟ ਨਹੀਂ ਪਾਇਆ ਹੋਇਆ ਸੀਗਾ, ਅਤੇ ਆਹ ਹੁਣ ਇਹਦੇ ਵਿੱਚ ਇੱਕ ਪਲਾਸਟਿਕ ਹੀ ਹੁੰਦੀ ਹੈ ਯਾਰ, ਉਹਦੀ ਬਾਸਲ ਬਣਾ ਕੇ ਨਾ, ਅਤੇ ਉਹ ਇਹ ਸੀਟਾਂ ਦੀ ਗੋਲੀ ਹੁੰਦੀ ਹੈਗੀ, ਅਤੇ ਇਹਨੂੰ ਆਪਾਂ ਇਹਦੇ ਵਿੱਚ ਨਟ ਕੱਢ ਕੇ ਇਹਨੂੰ ਕੱਸ ਦਿੱਤਾ ਹੈਗਾ, ਹੁਣ ਇਹ ਕਿਤੇ ਨਹੀਂ ਜਾਂਦੀ ਹੈਗੀ। ਅਤੇ ਇੱਕ ਇਹਨੂੰ ਬਸ ਹੁਣ ਆਪਾਂ ਜਿਵੇਂ ਇਹਦਾ ਫਾਈਨਲ ਟੱਚ ਇਹਦਾ ਰਹਿੰਦਾ ਹੈਗਾ, ਅਤੇ ਇਹਨੂੰ ਮੈਂ ਛੱਡ ਕੇ ਆਉਣਾ ਦੋ ਚਾਰ ਦਿਨਾਂ 'ਚ, ਆਪਾਂ ਉਸ ਤੋਂ ਪਹਿਲਾਂ ਜਨਰੇਟਰ 'ਤੇ ਲਾ ਲਈਏ, ਕੋਸ਼ਿਸ਼ ਹੈ ਵੀ ਜਨਰੇਟਰ 'ਤੇ ਆਪਾਂ ਇਹਨੂੰ ਟਰਾਈ ਕਰ ਲਈਏ।
ਚਾਰ ਟਰੈਕਟਰ ਦੇ ਇਹਦੇ ਕਿਦੋਂ ਗੱਲਾਂ ਕਰਦੀਆਂ ਨੇ ਤੁਹਾਡੇ ਨਾਲ, ਜਿਵੇਂ ਨਾ ਮੈਂ ਸਟੀਅਰਿੰਗ ਦੇ ਕੰਨੀ ਕਰਦਾ ਆਵਾਜ਼ ਆ ਰਹੀ ਹੋਊਗੀ ਜਾਂ ਸਟੀਅਰਿੰਗ ਘੁਮਾ ਰਿਹਾ, ਦੇਖੋ ਜਮਾਂ ਵੀ ਲੋਡ ਨਹੀਂ ਪੈ ਰਿਹਾ ਇੰਜਣ 'ਤੇ। ਇਹ ਚੀਜ਼ਾਂ ਯਾਰ ਜੈਨੂਅਨ ਯੂਜ਼ ਕਰਿਆ ਕਰੋ, ਪੰਪ ਅਤੇ ਆਰ ਬੀ ਡੋਲ ਜੈਨੂਅਨ ਯੂਜ਼ ਕਰਿਆ ਕਰੋ ਤੁਸੀਂ, ਕਿਤੇ ਕੋਈ ਵੀ ਭਰਾ ਲਵਾਉਂਦਾ ਹੈਗਾ ਤਾਂ ਬੜਾ ਸਵਾਲ ਆਉਣਾ ਤੁਹਾਨੂੰ ਇਹਦਾ ਸਟੀਅਰਿੰਗ ਚਲਾ ਗਿਆ, ਦੇਖੋ ਜਮਾਂ ਵੀ ਇੰਜਣ 'ਤੇ ਲੋਡ ਨਹੀਂ ਪੈਂਦਾ ਇਹ ਚੀਜ਼ ਦਾ, ਜੈਨੂਅਨ ਚੀਜ਼ਾਂ ਇਹ ਵਾਲੀ ਯੂਜ਼ ਕਰਿਆ ਕਰੋ ਬਾਈ। ਬਾਕੀ ਚੀਜ਼ਾਂ ਤਾਂ ਮਿਲੀ ਜਾਂਦੀਆਂ ਨੇ, ਜਿਹੜੇ ਆ ਆਰ ਬੀ ਡੋਲ 'ਤੇ ਆਪਾਂ ਇਹ ਪੁਰਾਣਾ ਨਾ ਯੂਜ਼ ਕਰੋ, ਨਵਾਂ ਲੈ ਲਿਆ ਕਰੋ, ਇਹ ਬਹੁਤ ਘੈਂਟ ਚੀਜ਼ ਹੈਗੀ। ਅਤੇ ਬਾਕੀ ਇਹਨੂੰ ਵੀ ਆਪਾਂ ਹੁਣ ਉਰੇ ਚਾਚੇ ਘਰ ਇੱਕ ਵਾਰ ਅੰਦਰ ਲਾ ਦਿੰਦੇ ਛੱਡ ਥੱਲੇ, ਦੋਨਾਂ ਨੂੰ ਇਕੱਠੇ ਨੂੰ ਲਾ ਜਾਵਾਂਗੇ। ਅਤੇ ਟਰੈਕਟਰ ਵੀ ਇੰਨੇ ਉਰੇ ਖੜਾ ਕੇ ਜਾ ਰਿਹਾ ਮੈਂ, ਇਹਦਾ ਬਸ ਜਨਰੇਟਰ ਅਤੇ ਟੈਸਟਿੰਗ ਦੀ ਮੈਨੂੰ ਵੀ ਵੇਟ ਹੈ ਇਹਦੀ, ਤੁਸੀਂ ਕਮੈਂਟ ਕਰਕੇ ਦੱਸਿਓ ਬਾਈ ਤੁਹਾਨੂੰ ਹੈਗੀ ਹੈ। ਅਤੇ ਬਾਕੀ ਦੋਨੇ ਟਰੈਕਟਰ ਉਰੇ ਆ ਜਾਵਾਂਗੇ, ਮੈਂ ਗਿੱਲ ਵੀਰੇ ਵਾਲਾ ਵੀ ਉੱਥੇ ਖੜਾ ਹੈਗਾ, ਉਹਨਾਂ ਨੂੰ ਵੀ ਕਿਹਾ ਵੀ ਲੈ ਜਾਓ ਟਰੈਕਟਰ, ਅਤੇ ਮੈਨੂੰ ਲੱਗਦਾ ਕੋਈ ਭਰਾ ਉਹਨਾਂ ਦਾ ਵਿਹਲਾ ਨਹੀਂ ਹੈਗਾ ਤਾਂ ਕਰਕੇ ਹਾਲੇ ਤੱਕ ਲੈ ਕੇ ਨਹੀਂ ਗਏ। ਅਤੇ ਆਹ ਟਰੈਕਟਰ ਦਾ ਹੁਣ ਜਿਹੜਾ ਆਪਣਾ ਖੇਤੀ ਵਾਸਤੇ ਵਰਤਦੇ ਹਾਂ, ਢੋ ਢਵਾਈ ਵਾਸਤੇ ਵਰਤ ਦੇਵਾਂਗੇ, ਇਹਦਾ ਵੀ ਪੰਪ ਪੁੰਪ ਦੀ ਸੈਟਿੰਗ ਅੱਜ ਤੱਕ ਮਤਲਬ ਅਸੀਂ ਸਾਰੇ ਕੰਮ ਕਰਾ ਰਹੇ ਹਾਂ, ਜਿੰਨੇ ਟਰੈਕਟਰ ਖੜ੍ਹੇ ਨੇ ਸਾਰਿਆਂ ਨੇ ਪੰਪਾਂ ਦੀ ਸੈਟਿੰਗ। ਅਤੇ ਇੱਧਰੋਂ ਇਹਨਾਂ ਦੀ ਛੁੱਟੀ ਦਾ ਟਾਈਮ ਹੋ ਗਿਆ, ਦੇਖੋ ਦੇਖੋ ਉਹ ਕਿਵੇਂ ਆ, ਬੋਲੀ ਕੀ ਕਹਿੰਦਾ ਸੀਗਾ, ਅਤੇ ਬੰਦੇ ਹੁਣ ਆਪਣੇ ਕੋਲ ਯਾਰ ਅੱਜ ਦੇ ਟਾਈਮ 'ਚ ਤਾਂ ਪੰਜ ਬੰਦੇ ਰੱਖੇ ਹੋਏ ਉਹ ਪੂਰੇ ਕੰਮ ਕਰ ਰਹੇ ਨੇ ਆਪਣੇ ਕੋਲ, ਅਤੇ ਕੋਸ਼ਿਸ਼ ਹੈ ਵੀ ਆਪਾਂ ਖਿੱਚੀ ਰੱਖੀਏ, ਅਤੇ 135 ਅਤੇ ਸਵਰਾਜ ਦਿਨੇ ਦੀ ਲਈਏ, ਅਤੇ ਇਹਨੂੰ ਵੀ ਲਾਇਆ ਜੀ ਬਾਈ, ਇਹਨੂੰ ਵੀ ਉੱਥੇ ਲੱਗ ਗਿਆ ਹੈ। ਅਤੇ ਬਾਈ ਇਹਦੀ ਇਹ ਜਿਹੜਾ ਟਰੈਕਟਰ ਹੈਗਾ ਇਹਦੀ ਬਸ ਬੋਡੀ ਦੀ ਫਿਟਿੰਗ ਚੱਲ ਰਹੀ ਹੈਗੀ, ਲਾ ਕੇ ਦੇਖ ਰਹੇ ਨੇ, ਪੱਲੇ ਪੁੱਲੇ ਤਿਆਰ ਕਰ ਰਹੇ ਨੇਗੇ। ਇਹੀ ਚੀਜ਼ ਮੇਨ 'ਤੇ ਜਿਹੜਾ ਫਿਨਿਸ਼ਿੰਗ ਆਉਂਦੀ ਹੈ ਇਹੀ ਚੀਜ਼ 'ਤੇ ਜ਼ਿਆਦਾ ਮੇਨ ਟਾਈਮ ਲੱਗਦਾ ਹੈਗਾ। ਅਤੇ ਟਰੈਕਟਰ ਮੈਂ ਦੋਵੇਂ ਉੱਧਰ ਚਾਚੇ ਘਰੇ ਖੜਾ ਹੈਗਾ, ਦੂਸਰੇ ਜਿੰਨਾ 'ਤੇ ਕਰ ਦੇਣਾ ਪਵੇ ਹੁਣ ਵੀ ਕਹੀ ਜਾਂਦੀ ਸੀ। ਇੱਕ ਚੱਲ ਆਪਾਂ ਕਮੈਂਟ ਇੱਕ ਕਮੈਂਟ 'ਚ ਪੁੱਛ ਲੈਂਦੇ ਹਾਂ, ਅਤੇ ਹੁਣ ਗੱਡੀ 'ਚ ਮੈਂ ਯਾਰ ਸਾਰਾ ਬਾਹਰੋਂ ਸਾਫ਼ ਸਫਾਈ ਕਰਕੇ ਸਾਰਾ ਸਮਾਨ ਅੰਦਰ ਆ ਗਿਆ, ਅਤੇ ਇਹ ਤਾਂ ਪੁੱਛ ਰਹੇ ਸੀਗੇ ਇੱਕ ਗੱਲਾਂ ਕਰ ਰਹੇ ਸੀਗੇ ਵੀ ਕਿ ਯਾਰ ਜਾਲੀ ਜਿਹੜੀ ਫਰੰਟ ਜਾਲੀ ਫੋਰਡ 3600 ਦੀ ਓਰੀਜਨਲ ਹੁੰਦੀ ਸੀ, ਹੁਣ ਜਿਵੇਂ ਪਲਾਸਟਿਕ ਦੀ ਆ ਰਹੀ ਹੈ, ਕਿਵੇਂ ਕੀ ਪੁੱਛਣਾ ਵੀ ਉਹ ਐਲੂਮੀਨੀਅਮ ਦੀ ਹੁੰਦੀ ਸੀ ਜਾਂ ਕਾਹਦੀ ਕਿਹੜੀ ਧਾਤ ਦੀ ਹੁੰਦੀ ਜਾਂ ਲੋਹੇ ਦੀ ਹੁੰਦੀ ਸੀ, ਕੀ ਹੁੰਦੀ ਸੀ ਓਰੀਜਨਲ ਜਿਹੜੀ ਹੁੰਦੀ ਓਰੀਜਨਲ ਜਾਲੀ ਉਹਦਾ ਫਰੇਮ? ਹਾਂ ਜਿਹੜੀ ਜਿਹੜੀ ਐਨਾਲੋ 95 ਤੋਂ ਪਹਿਲਾਂ ਦੀ ਆਉਂਦੀ ਸੀਗੀ, ਅੱਜ ਤੋਂ 25 ਸਾਲ ਪਹਿਲਾਂ ਦੀ ਜਿਹੜੀ ਜਾਲੀ ਸੀ 26 ਸਾਲ ਪਹਿਲਾਂ ਦੀ, ਵੀ ਉਹ ਅਸਲ ਜਾਲੀ ਕਿਹੜੀ ਸੀ? ਹੁਣ ਤਾਂ ਪਲਾਸਟਿਕ ਨਹੀਂ ਆ ਰਹੀਆਂ ਨੇਗੀਆਂ, ਵੀ ਉਹ ਲੋਹੇ ਦੀ ਹੁੰਦੀ ਸੀ ਐਲੂਮੀਨੀਅਮ ਦੀ ਹੁੰਦੀ ਸੀ ਸਾਡੇ ਕੋਲ, ਕਿਉਂਕਿ 3-4 ਤਰ੍ਹਾਂ ਦੀ ਜਾਲੀਆਂ ਤਾਂ ਸਾਡੇ ਕੋਲ ਪਈਆਂ ਉਰੇ ਪਈ ਆ ਉਹ 3-4 ਦੇਸੀ ਬਣਾਈ ਹੋਈ ਆ। ਹਾਂ 3-4 ਤਰ੍ਹਾਂ ਦੀਆਂ ਸਾਡੇ ਕੋਲ ਜਾਲੀਆਂ ਪਈਆਂ ਨੇ, ਜਿਵੇਂ ਵੀ ਇੱਕ ਤਾਂ ਲੋਹੇ ਦੀ ਬਣਾਈ ਹੋਈ ਹੈ ਉਹ ਪਈ ਆ, ਉਹ ਲੋਹੇ ਦੀ ਹੈਗੀ, ਅਤੇ ਆਹ ਪਈ ਹੈਗੀ ਆ ਪਲਾਸਟਿਕ ਹੈਗੀ ਜਿਹੜੀ ਅਸੀਂ ਲੈ ਕੇ ਆਉਂਦੇ ਹੁੰਦੇ ਹੈਗੇ, ਅਤੇ ਇੱਕ ਹੋਰ ਪਈ ਹੈਗੀ ਉਹ ਐਲੂਮੀਨੀਅਮ ਜਿਹਦੀ ਹੈਗੀ, ਉਹ ਤਾਂ ਆਪ ਬਣਾਈ ਹੋਈ ਹੈ ਕਿਸੇ ਨੇ, ਕਿਸੇ ਨੇ ਬਣਾਈ ਹੋਈ ਉਹ ਤਾਂ ਪਤਾ ਲੱਗਦਾ, ਇਹ ਤਾਂ ਹੱਥ ਨਾਲ ਜਿਵੇਂ ਕਿਸੇ ਨੇ ਤਿਆਰ ਕੀਤੀ ਹੁੰਦੀ ਉਹ ਚੀਜ਼ ਬਣਾਈ ਹੋਈ ਹੈ, ਦੇਖੋ ਇਹ ਤਾਂ ਲੋਹੇ ਦੀ ਹੈਗੀ, ਅਤੇ ਪਲਾਸਟਿਕ ਵਾਲੀ ਦਾ ਵੀ ਨਹੀਂ ਮੈਨੂੰ, ਸਾਨੂੰ ਮਾੜਾ ਜਿਹਾ ਕਨਫਰਮ ਹੋ ਜਾਏ ਵੀ ਇਹ ਕਿਹੜੀ ਦੀ ਹੁੰਦੀ ਸੀ, ਕਿਉਂਕਿ ਸਾਨੂੰ ਵੀ ਨਹੀਂ ਪਤਾ, ਬਾਕੀ ਕਮੈਂਟ 'ਚ ਜਿਹੜੇ ਹੋਰ ਦੇਖਣਗੇ ਉਹਨਾਂ ਨੂੰ ਪਤਾ ਲੱਗ ਜੂ ਬਾਈ, ਜਾਂ ਜਿਹੜੀ ਅੱਜ ਕੱਲ੍ਹ ਜਿਹੀ ਜੀ ਆ ਰਹੀ ਹੈ ਉਹੀ ਚੀਜ਼ ਹੁੰਦੀ ਸੀਗੀ ਪਲਾਸਟਿਕ ਦੀ ਹੁੰਦੀ ਸੀਗੀ। ਅਤੇ ਬਾਕੀ ਯਾਰ ਮਾੜਾ ਜਿਹਾ ਦੱਸੀ ਯਾਰ ਕਿਹਦੀ ਕੰਮਾਂ ਕਾਰਾਂ ਬਾਰੇ, ਹੁਣ ਗਿੱਲੀ ਨੂੰ ਜ਼ਿਆਦਾ ਪਤਾ ਕੰਮਾਂ ਕਾਰਾਂ ਦਾ, ਮੈਂ ਤਾਂ ਵੀਡੀਓ ਬਣਾਉਣੀ ਆ। ਉਹਦਾ ਇੰਜਨ ਜਿਹੜਾ ਉਹ 16 ਇੰਟਰ ਵਾਲਾ 40,000 ਵਾਲਾ ਫੋਰਡ, ਹਾਂ ਨਹੀਂ ਮੈਂ ਆਹ ਨਹੀਂ ਪਾਪਾ ਪੁੱਪਾ ਪਾ ਕੇ ਬਾਅਦ 'ਚ ਦਿਖਾਇਆ ਸਟਾਰਟਿੰਗ ਛੁੱਟੀ, ਬਸ ਹਾਲੇ ਇਹਦਾ ਸਟਾਰਟਿੰਗ ਨਹੀਂ ਕਰੀ, ਇਹਦੀਆਂ ਫੀਟਿੰਗ ਰਹਿੰਦੀ ਇਹਦੀ ਆਹ ਵਾਲੀ 17-17 ਨੰਬਰ ਨੇ ਉਹਦੇ ਲਾ ਕੇ ਸਟਾਰਟ ਕਰਨਾ ਰਹਿੰਦਾ, ਸਟਾਰਟ ਤਾਂ ਨਹੀਂ ਕਰ ਰਹੇ ਪਿਛਲੇ ਹਾਲੇ ਆਪਣੇ ਕੋਲ ਟਾਇਰ ਨਹੀਂ ਹੈਗੇ, ਕੜੇ ਨਹੀਂ ਹੈਗੇ, ਟਾਇਰ ਨਹੀਂ ਹੈਗੇ, ਅਤੇ 14 ਵਾਲੇ ਟਾਇਰ ਇਹਦੇ ਫਿੱਟ ਨਹੀਂ ਆਉਣਗੇ, ਐਕਸਲ ਵੱਡੇ ਨੇ। ਠੀਕ ਹੈ ਠੀਕ ਹੈ, ਤਾਂ ਚੁੱਲ੍ਹਾ ਚਾਲਾ ਸਾਰਾ ਕੁਝ ਯਾਨੀ ਕਿ ਕੰਪਲੀਟ ਹੈ ਹੁਣ, ਅੱਗੋਂ ਤਾਂ ਸਾਰਾ ਕੁਛ ਲੱਗ ਗਿਆ ਇਹਦਾ, ਬਸ ਮੇਨ ਹੁਣ ਟਾਇਰਾਂ ਕਰਕੇ ਸਟਾਰਟ ਨਹੀਂ ਕਰ ਰਹੇ ਇਹਨੂੰ ਹਾਲੇ। ਬਸ ਠੀਕ ਹੈ, ਯਾਨੀ ਇਹ ਤਾਂ ਤਿਆਰ ਹੀ ਹੈ, ਅਤੇ ਅੱਜ ਫਿਟਿੰਗ ਇਹਦੀ ਮੈਸੇਜ 135 ਇਹਦਾ ਹੈਡ ਉੱਡ ਗਿਆ, ਬਸ ਵੀ ਹੈਡ ਤੋਂ ਅੱਜ ਕਰਨੀ ਸੀ ਸਟਾਰਟਿੰਗ, ਅਤੇ ਫਿਰ ਉਸ ਤੋਂ ਬਾਅਦ ਜਿਹੜਾ ਉਹ ਟਰੈਕਟਰ ਬਾਹਰ ਖੋਲਿਆ ਉਹਦੇ 'ਚ ਲੱਗ ਗਏ ਸਾਰੇ ਬੰਦੇ। ਅੱਛਾ ਵੀ ਹੁਣ ਕੱਲ੍ਹ ਤੋਂ ਇਹਦਾ ਕੰਮ ਸ਼ੁਰੂ ਹੈ ਮੈਸੀ ਦਾ, 135 ਦਾ ਕੱਲ੍ਹ ਤੋਂ ਸ਼ੁਰੂ, ਮੈਸੀ 135 ਦਾ। ਕਿਹੜੇ ਕਿਹੜੇ ਦੀ ਡਿਊਟੀ ਇੱਧਰ ਮੈਸੀ 'ਤੇ? ਸਾਰੇ ਵਿਹਲੇ ਨੇ ਕੱਲ੍ਹ ਨੂੰ ਤਾਂ, ਫਿਰ ਕੱਲ੍ਹ 135 ਮੈਸੀ ਨੇ ਚਿੰਬੜ ਗਿਆ। ਠੀਕ ਹੈ, ਹਾਂਡੀ ਦਾ ਕਰਦੇ ਹਾਂ ਵੀ ਜਿਹੜੀ ਆਪਾਂ ਉਹ ਬੁਸ਼ ਵਗੈਰਾ ਲਾਉਣ ਦਿੱਤੇ ਵੀ ਜੇ ਕੱਲ੍ਹ ਨੂੰ ਮਿਲ ਜਾਣ ਸਾਰਾ ਹੋ ਜੂਗਾ, ਨੇੜੇ ਲੱਗ ਜੂਗਾ ਯਾਨੀ। ਠੀਕ ਹੈ ਠੀਕ ਹੈ, ਅਤੇ ਇਹਦਾ ਤਾਂ ਪਿੰਡ ਦਾ ਹੀ ਚੱਲ ਰਿਹਾ ਹੈਗਾ, ਇਹਦੇ ਤਿਆਰ ਹੋ ਤਿਆਰੀਆਂ ਚੱਲ ਰਹੀਆਂ ਨੇ ਬਸ ਇਹ ਤਾਂ ਹਲੇ, ਫਿਰ ਸਾਰਾ ਖੁੱਲ ਜਾਣਾ ਜਦੋਂ ਹੁਣ ਇਹਦੀ ਤਿਆਰੀ ਹੋ ਗਈ ਨਾ ਸਾਰੀ, ਅਤੇ ਇਹਨੇ ਟਰੈਕਟਰ ਨੂੰ ਸਾਰੇ ਨੂੰ ਐਂ ਲਾ ਲਓ ਵੀ ਜੈਕ 'ਤੇ ਖੜਾ ਕੇ ਇਹਦਾ ਸਾਰਾ ਕੁਝ ਖੁੱਲ੍ਹ ਜਾਣਾ ਦੁਬਾਰੇ, ਅਤੇ ਸਾਰਾ ਕੁਝ ਦੁਬਾਰੇ ਫਿਰ ਇਹਦਾ ਪੇਂਟ ਖੂੰਡਾ ਦਾ ਕੰਮ, ਰਗੜਾ ਲੜਾਈ ਦਾ ਕੰਮ ਸ਼ੁਰੂ ਹੋ ਜਾਣਾ। ਇਕੱਲੀ ਇਕੱਲੀ ਚੀਜ਼ ਖੋਲ੍ਹ ਕੇ ਕਰਨੀ ਆ ਵੀ ਖੜ੍ਹੇ ਖੜ੍ਹੇ 'ਤੇ ਨਹੀਂ ਪੇਂਟ ਮਾਰਨਾ,
ਹਾਂ ਵੀ ਕੱਲੀ ਕੱਲੀ ਚੀਜ਼ ਖੋਲ ਕੇ ਦੁਬਾਰੇ ਫੇਰ ਕਰਨੀ ਇੱਕ ਜਿਹੀ ਗੋਲੀਆਂ ਆਪਾਂ ਕਹਿ ਰਹੇ ਸੀ ਗੋਲੀਆਂ ਆ ਗਈਆਂ ਹਾਂ ਗੋਲੀਆਂ ਨਵੀਆਂ ਆਹ ਵਾਲੀਆਂ ਇਹ ਵੀ ਸਾਰੀਆਂ ਨਵੀਆਂ ਪੈਣਗੀਆਂ ਇਹ ਪੇਂਟ ਹੋਣ ਤੋਂ ਬਾਅਦ ਲਾਈਏ ਖੋਲਾਂਗੀ ਪਹਿਲਾਂ ਤਾਂ ਖੋਲਾਂਗੀ ਇਹਨੂੰ ਲਾਵਾਂਗੇ ਕਰਾਂਗੇ ਅੱਡੋ ਅੱਡੀ ਖੋਲ ਕੇ ਲਾ ਜਾਓ ਨਹੀਂ ਬਾਅਦ ਚੋਂ ਫਿੱਟ ਕਰ ਦਈਓ ਜ਼ਿਆਦਾ ਵਧੀਆ ਨੇ ਨਵੀਆਂ ਅਲੱਗ ਚਮਕਣਗੀਆਂ ਅਤੇ ਚਲੋ ਇਹਦਾ ਵੀ ਹੋ ਰਹੇਗਾ ਅਤੇ ਹੋਰ ਚੀਜ਼ਾਂ ਕਿਹੜੇ ਦੀਆਂ ਹੋਰ ਬਸ ਉਹ ਬਾਹਰ ਖੁੱਲ੍ਹ ਗਿਆ ਪਿਆ ਸਮਾਨ ਉਹਦਾ ਖੁੱਲ੍ਹੇ ਹੋਏਗਾ ਸਾਰਾ ਇੱਕ ਟਰੈਕਟਰ ਆ ਪਿਆ ਬਾਈ ਖੋਲਿਆ ਸਾਈਡ 'ਤੇ ਇੰਜਨ ਬਾਹਰ ਪਿੰਗੇ 'ਚ ਪਾਰ ਕੇ ਗੇਅਰ ਵਾਲੀ ਹਾਂਡੀ ਪਿੰਗੇ 'ਚ ਪਾਰ ਕੇ ਬਾਹਰ ਉਹ ਛੱਡ ਕੇ ਆਉਣਾ ਗਾ ਫਿਰ ਆਪਾਂ ਕੰਮ ਕੁੰਮ ਕਰਵਾਉਣ ਵਾਸਤੇ ਅਤੇ 855 ਦਾ ਕਿਵੇਂ ਕਰੀਏ 735 855 ਬਣਾਉਣਾ 735 ਨੂੰ 744 ਬਣਾਉਣਾ 855 ਨਹੀਂ ਬਣਾਉਂਦੇ ਅੱਛਾ ਅਤੇ 744 ਬਣਾਵਾਂਗੇ ਉਹਨੂੰ ਉਹ ਖੁੱਲ੍ਹ ਗਿਆ ਮੇਨ ਤਾਂ ਹੁਣ ਆਏ ਆ ਵੀ ਆਪਾਂ ਪਹਿਲਾਂ ਮੈਸੀ ਤਿਆਰ ਕਰ ਲਈਏ ਥੋੜ੍ਹਾ ਜਿਹਾ ਦਿਖਣ ਜੇ ਲਾ ਲਈਏ ਮੈਸੀ ਨੂੰ ਕਰਕੇ ਉਹ ਬਾਹਰ ਨਿਕਲ ਜੂ ਟਾਇਰਾਂ ਤੇ ਜੇ ਬੰਦੇ ਆਪਣੇ ਕੋਲ ਹੁਣ ਐਂ ਲਾ ਲਓ ਵੀ ਲੈ ਬੰਦੇ ਆਪਣੇ ਕੋਲ ਹੁਣ ਵਧੀਆ ਹੋ ਗਏ ਨੇ ਕਾਫੀ 4-5 ਜਾਣੇ ਹੋ ਗਏ ਹੁਣ 5 ਜਾਣੇ ਨੇ ਉਹ ਮੇਰੇ ਮਤਲਬ ਮੈਨੂੰ ਨਾਲ ਮਿਲਾ ਕੇ 6 ਬੰਦੇ ਹੋ ਗਏ 6 ਬੰਦੇ ਹੋ ਗਏ ਤੇ ਅਸੀਂ ਹੁਣ 735 ਵੀ ਜਲਦੀ ਖੋਲ ਦਾਂਗੇ ਉਹਨੂੰ ਪਰ ਇਹਨੂੰ ਥੋੜ੍ਹਾ ਜਿਹਾ ਨੇੜੇ ਲਾ ਕੇ ਇਹਨੂੰ ਨੇੜੇ ਲਾ ਲਈਏ ਮੈਸੀ ਨੂੰ ਖੜਾ ਦੋ ਟਾਇਰਾਂ ਤੇ ਇਹਨੂੰ ਦਿਖਾ ਦਈਏ ਵੀ ਹਾਂ ਇਹ ਵੀ ਟਰੈਕਟਰ ਹੈਗਾ ਇੱਕ ਪੂਰੇ ਖੜਦਾ ਦਿਖੂਗਾ ਨਾ ਹੁਣ ਮੈਸੀ ਤੇ ਜ਼ਿਆਦਾ ਧਿਆਨ ਦੇਣਾ ਮੈਸੀ ਇਹਦੇ ਨਾਲ ਮੈਂ ਇਹਦੇ ਨਾਲ ਕੁਛ ਵੀ ਜਾ ਆਪ ਐਸੀ ਕੁਛ ਕਰਨ ਦੀ ਕੋਸ਼ਿਸ਼ ਨਹੀਂ ਕਰਦੇ ਬਬਲੂ ਤੇ ਹੀ ਛੱਡਿਆ ਹੋਇਆ ਵੀ ਤੂੰ ਆਪ ਹੀ ਕਰਨਾ ਹੈਗਾ ਕਿਉਂਕਿ ਇੱਕ ਪਾਰਟ ਵੀ ਇੱਧਰ ਹੋ ਗਿਆ ਸਾਨੂੰ ਔਖਾ ਹੋ ਜੂ ਫਿਰ ਬਾਅਦ ਚੋਂ ਉਹਦੇ ਕਰਕੇ ਛੇੜਿਆ ਵੀ ਸਾਰਾ ਦਿਖਾਈ ਖੇਡਿਆ ਪਿਆ ਇਹਨੂੰ ਛੇੜ ਹੀ ਰਹੇ ਇਹਦੇ ਨੇੜੇ ਵੀ ਨਹੀਂ ਕੋਈ ਲੰਘਦਾ ਹਾਂ ਵੀ ਜਿੱਥੇ ਪਿਆ ਪਿਆ ਰਹਿਣ ਦੋ ਜਿਹਨੇ ਧਰਿਆ ਉਹ ਆਪ ਹੀ ਦੇਖੂਗਾ ਕੋਈ ਸਮਾਨ ਇੱਧਰ ਉੱਧਰ ਨਹੀਂ ਕਰਨਾ ਜਿੱਥੇ ਪਿਆ ਪਿਆ ਹਾਂ ਇਹਦਾ ਕੁਛ ਨਹੀਂ ਛੇੜਛਾੜ ਨਹੀਂ ਕਰ ਰਹੇ ਇਹਦੇ ਨਾਲ ਤੇ ਇਹ ਤਾਂ ਕੱਲ ਨੂੰ ਇਹਨੂੰ ਬਸ ਬੰਨਣ ਲੱਗ ਜਾਣਗੇ ਉਸ ਤੋਂ ਬਾਅਦ ਸਾਡੀ ਵੀ ਟੈਂਸ਼ਨ ਥੋੜ੍ਹੀ ਜਿਹੀ ਘੱਟ ਜਿਹਨਾਂ ਨੇ ਉਹਦੀ ਜਗ੍ਹਾ ਖੁੱਲ੍ਹ ਜੂਗੀ ਕਿਉਂਕਿ ਫਿਰ ਸਾਰਾ ਸਮਾਨ ਸਮਾਨ ਉਰੇ ਖੋਲ ਲਾਂਗੇ ਉਹ ਪਾ ਲਾਂਗੇ ਆਪਾਂ ਨਾਲੇ ਉੱਪਰੋਂ ਬਾਕੀ ਦੇ ਕੰਮ ਵੀ ਆਪਣੇ ਹੋਈ ਜਾ ਰਹੇ ਨੇ ਬਾਈ ਤੇ ਬਾਕੀ ਬਾਈ ਵੀਡੀਓ ਦਾ ਅੰਤ ਆਪਾਂ ਪੂਰੀ ਕਰ ਦਿਆਂਗੇ ਅਸੀਂ ਨਾ ਸਟੈਪ ਬਾਏ ਸਟੈਪ ਤੁਹਾਡੇ ਨਾਲ ਸਾਰੀਆਂ ਗੱਲਾਂ ਆਪਣਾ ਜੇ ਅਸੀਂ ਮਿਹਨਤ ਕਰ ਰਹੇ ਹਾਂ ਉਹ ਵੀ ਦਿਖਾਉਂਦੇ ਹਾਂ ਜੇ ਅਸੀਂ ਹਾਰਡ ਵਰਕ ਕਰ ਰਹੇ ਹਾਂਗੇ ਜੇ ਅਸੀਂ ਇੰਜੋਏ ਕਰ ਰਹੇ ਹਾਂਗੇ ਅਸੀਂ ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਇਕੱਲੀ ਇਕੱਲੀ ਗੱਲ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਹਿੰਦੇ ਬਾਕੀ ਗਿੰਨੀ ਨੇ ਵੀ ਅੱਜ ਵਲੋਗ ਬਣਾਇਆ ਗਾ ਮੈਨੂੰ ਨਹੀਂ ਪਤਾ ਉਹਨੇ ਕੀ ਬਣਾਇਆ ਗਾ ਅਤੇ ਇਹ ਕਦੋਂ ਆਊ ਸਵੇਰੇ ਪਾਵਾਂਗੇ ਲਾਈਫ ਵਿਦ ਗਿੰਨੀ ਸਿੱਧੂ ਜਿਹੜਾ ਇਹਦਾ ਚੈਨਲ ਹੈ ਡਿਸਕ੍ਰਿਪਸ਼ਨ 'ਚ ਲਿੰਕ ਦਿੱਤਾ ਹੋਇਆ ਉਹਦੇ ਉੱਤੇ ਵਲੋਗ ਆਊਗਾ ਅਤੇ ਕੁਲਵਿੰਦਰ ਵੀਰਾ ਬਹੁਤ ਜ਼ਿਆਦਾ ਬਿਜ਼ੀ ਚੱਲ ਰਿਹਾ ਗੱਲ ਕਰਨ ਦਾ ਸਾਡੇ ਨਾਲ ਗੱਲ ਕਰਨ ਦਾ ਵੀ ਟਾਈਮ ਨਹੀਂ ਬਾਈ ਕੋਲ ਅਤੇ ਉਹ ਉੱਥੇ ਵੀ ਜਲਦੀ ਚੈਨਲ 'ਤੇ ਵਲੋਗ ਆਊਗਾ ਅਤੇ ਕਈ ਭਰਾਵਾਂ ਦੇ ਬਹੁਤ ਕਮੈਂਟਾਂ ਦੇ ਮੈਨੂੰ ਮੈਸੇਜ ਵੀ ਆ ਰਹੇ ਨੇ ਵੀ ਕੁਲਵਿੰਦਰ ਵੀਰਾ ਵਲੋਗ ਨਹੀਂ ਪਾ ਰਿਹਾ ਜਾਂ ਗਿੰਨੀ ਵਲੋਗ ਨਹੀਂ ਪਾ ਰਿਹਾ ਇਹ ਬੰਦੇ ਆਪਣੇ ਬਿਜ਼ੀ ਕੀਤੇ ਹੋਏ ਨੇਗੇ ਅਸੀਂ ਲੈਂਦੇ ਕੰਮ ਧੱਕੇ ਵਧੀਆ ਇਹਨਾਂ ਤੋਂ ਕੰਮ ਲੈ ਰਹੇ ਹੈਗੇ ਆ ਦੋਨੇ ਭਾਈ ਮੇਰੇ ਉਹ ਅਮਰੀਕਾ 'ਚ ਬਿਜ਼ੀ ਹੈ ਇਹ ਉਰੇ ਬਿਜ਼ੀ ਹੈਗਾ ਅਤੇ ਆਪਾਂ ਵਿਹਲੇ ਵੀਡੀਓ ਬਣਾਉਣ 'ਤੇ ਅਤੇ ਬਸ ਤੁਹਾਡੇ ਨਾਲ ਇਹ ਗੱਲਾਂ ਬਾਤਾਂ ਸਾਂਝੀਆਂ ਕਰਨੀਆਂ ਸੀ ਬਾਈ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਸਬਸਕ੍ਰਾਈਬ ਕਰਿਓ ਬਾਈ ਸਟੈਪ ਬਾਏ ਸਟੈਪ ਅੱਗੇ ਵੱਧ ਰਹੇ ਹਾਂ ਥੋੜ੍ਹੀ ਬਹੁਤੀ ਤਰੱਕੀ ਕਰ ਰਹੇ ਹਾਂ ਥੋੜ੍ਹੇ ਬਹੁਤੇ ਪੈਸੇ ਕਮਾ ਰਹੇ ਹਾਂ ਥੋੜ੍ਹਾ ਬਹੁਤਾ ਇੰਜੋਏ ਕਰ ਰਹੇ ਹਾਂਗੇ ਅਤੇ ਥੋੜ੍ਹੇ ਬਹੁਤੀ ਜ਼ਿੰਦਗੀ ਦੀਆਂ ਖੇਡਾਂ ਜ਼ਿੰਦਗੀ ਦੇ ਰੰਗ ਤੁਹਾਡੇ ਨਾਲ ਸਾਂਝੇ ਕਰ ਰਹੇ ਇੱਕ ਮੈਂ ਹੋਰ ਯਾਰ ਸੋਚ ਰਿਹਾ ਸੀਗਾ ਉਹ ਯਾਰ ਉਹ ਆਪਣੇ ਸਰਦੀ ਦੇ ਵਿੱਚ ਜਿਵੇਂ ਕੱਪੜੇ ਜੁੱਤੇ ਟੋਪੀਆਂ ਜਰਾਬਾਂ ਜੋ ਵੀ ਜ਼ਰੂਰਤਮੰਦਾਂ ਲਈ ਸਾਰਾ ਕੁਝ ਲੁਧਿਆਣੇ ਤੋਂ ਮਾਲ ਲਿਆ ਕੇ ਨਾ ਜਿਵੇਂ ਫ੍ਰੀ 'ਚ ਇੱਕ ਦੁਕਾਨ ਖੋਲ੍ਹ ਦਈਏ ਜਿਹਨੂੰ ਵੀ ਲੋੜ ਹੈ ਗਰੀਬ ਬੰਦੇ ਨੂੰ ਵੀ ਉਹ ਲੈ ਜਾਏ ਅਸੀਂ ਪਹਿਲਾਂ ਵੀ ਮੇਰੀਆਂ ਜਿਵੇਂ ਸਾਡਾ ਯੂਥ ਪਾਵਰ ਗਰੁੱਪ ਹੈਗਾ ਮੇਰੀ ਕੋਸ਼ਿਸ਼ ਹੁੰਦੀ ਸੀ ਹਰ ਸਾਲ ਵੀ ਇਹ ਸਾਡਾ ਉਹ ਚੱਲਦੀ ਹੈਗੀ ਦੁਕਾਨ ਅਤੇ ਉਹ ਇੱਕ ਬੰਦਾ ਤਨਖਾਹ 'ਤੇ ਰੱਖ ਕੇ ਜਿਵੇਂ ਹੈ ਨਾ ਕਿਨੇ ਇੱਕ ਬੰਦਾ ਤਨਖਾਹ 'ਤੇ ਤਾਂ ਮੈਨੇਜ ਆਉਣਾ ਨਹੀਂ ਪਹਿਲਾਂ ਯਾਰ ਮੈਂ ਸੀਗਾ ਮੈਂ ਪਹਿਲਾਂ ਗਿੰਨੀ ਬੈਠ ਜਾਂਦਾ ਸੀ ਉੱਥੇ ਯਾਰ ਕਿ ਸਾਰਿਆਂ ਨੂੰ ਫ੍ਰੀ ਦੇ ਵਿੱਚ ਹੀ ਕੱਪੜੇ ਜੁੱਤੇ ਟੋਪੀਆਂ ਜਰਾਬਾਂ ਕੰਬਲ ਕਿਸੇ ਕੋਲ ਫਾਲਤੂ ਹੁੰਦਾ ਸੀ ਉਹ ਦੇ ਜਾਂਦਾ ਸੀ ਜਿਹਨੂੰ ਲੋੜ ਹੁੰਦੀ ਸੀ ਉਹ ਐਂ ਫ੍ਰੀ 'ਚ ਹੀ ਲੈ ਜਾਂਦੇ ਸੀਗੇ ਅਤੇ ਉਹ ਚੀਜ਼ਾਂ ਚੱਲਦੀਆਂ ਸੀਗੀਆਂ ਅਤੇ ਉਹ ਜ਼ਰੂਰਤਮੰਦਾਂ ਦਾ ਬਹੁਤ ਆਲੇ ਦੁਆਲੇ ਲੋਕਾਂ ਦਾ ਗਰੀਬ ਦੇ ਬੱਚੇ ਜਿਨ੍ਹਾਂ ਦੇ ਮਾਂ ਬਾਪ ਨਹੀਂ ਹੈਗੇ ਕੋਈ ਇਹੋ ਜਿਹੇ ਦਾਦੀਆਂ ਬਠਿੰਡੇ ਤੋਂ ਹਾਂ ਬਠਿੰਡੇ ਖਾਨੇ ਬੰਦੇ ਦੂਰੋਂ ਦੂਰੋਂ ਆਉਂਦੇ ਸੀ ਕੱਪੜੇ ਲੈਣ ਵਾਸਤੇ ਅਤੇ ਉਵੇਂ ਲੁਧਿਆਣੇ ਤੋਂ ਨਵਾਂ ਮਾਲ ਵੀ ਚੱਕਦੇ ਸੀ ਅਸੀਂ ਅਤੇ ਅਸੀਂ ਦਿੱਲੀ ਤੋਂ ਸ਼ੂਜ਼ ਚੱਕਦੇ ਸੀ ਨਵੇਂ ਅਤੇ ਟੋਪੀਆਂ ਜਰਾਬਾਂ ਲੁਧਿਆਣੇ ਤੋਂ ਆਉਂਦਾ ਸੀ ਸਾਰਾ ਸਮਾਨ ਅਤੇ ਉਹੀ ਚੀਜ਼ ਮੈਨੂੰ ਐਂ ਵੀ ਹੁਣ ਠੰਡ ਤਾਂ ਉਹ ਚੀਜ਼ ਦੁਕਾਨ ਆਪਾਂ ਖੋਲ੍ਹੀ ਦਈਏ ਅਤੇ ਮੁੰਡਾ ਇੱਕ ਜਾਂ ਦੋ ਮੁੰਡੇ ਆਪਾਂ ਰੱਖ ਕੇ ਉਹ ਵੀ ਉਹ ਮੈਨੇਜ ਕਰੀ ਜਾਣਗੇ ਉਹ ਦੁਕਾਨ ਨੂੰ ਸਾਰਾ ਕੁਝ ਉਹੀ ਚੀਜ਼ ਉੱਧਰ ਥੋੜ੍ਹਾ ਜਿਹਾ ਮੈਂ ਹੁਣ ਧਿਆਨ ਦੇ ਰਿਹਾ ਅਤੇ ਦੁਕਾਨ ਲੱਭਦਾ ਫਿਰਦਾ ਕਿਰਾਏ 'ਤੇ ਸੰਗਰੂਰ ਦੇ ਵਿੱਚ ਜਿੱਥੇ ਮੈਂ ਰੋਜ਼ ਗੇੜਾ ਵੱਜ ਸਕੇ ਬਸ ਮੇਰਾ ਇੱਕ ਵਾਰ ਗੇੜਾ ਵੱਜ ਜੇ ਰੋਜ਼ ਅਤੇ ਮੈਂ ਚਾਹੇ ਕੈਮਰੇ ਲਵਾ ਦਈਏ ਜੋ ਵੀ ਆਪਾਂ ਵੀ ਕਿਸੇ ਤਰ੍ਹਾਂ ਸੇਵਾ ਕਰਦੇ ਸੰਡੇ ਨੂੰ ਅਸੀਂ ਉੱਥੇ ਹੋਇਆ ਕਰਾਂਗੇ ਅਤੇ ਉਹ ਚੀਜ਼ ਆਪਾਂ ਕਰਨ ਦੀ ਸੋਚ ਰਹੇ ਅੱਗੇ ਅਤੇ ਉੱਧਰ ਵੀ ਥੋੜ੍ਹਾ ਜਿਹਾ ਧਿਆਨ ਦਿੱਤਾ ਹੋਇਆ ਹੈਗਾ ਬਾਕੀ ਇਸ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ ਇਸੇ ਤਰੀਕੇ ਨਾਲ ਪਿਆਰ ਬਣਾਈ ਰੱਖੋ ਬਾਈ ਮਿਲਦੇ ਅਗਲੀ ਵੀਡੀਓ ਦੇ ਵਿੱਚ